ਲੋਕ ਦੇਣ ਦੀ ਭਾਵਨਾ ਵਾਲੇ ਹੋ ਜਾਣ ਤਾਂ ਇਹ ਬਹੁਤ ਚੰਗਾ ਹੋਵੇਗਾ। ਤੁਸੀਂ ਕਿਸੇ ਵੀ ਖੇਤਰ ਵਿੱਚ ਮਹਾਨ ਹੋ, ਚਾਹੇ ਤੁਸੀਂ ਡਾਕਟਰ ਹੋ, ਇੰਜੀਨੀਅਰ ਹੋ ਜਾਂ ਅਭਿਨੇਤਾ, ਤੁਹਾਨੂੰ ਆਦਰ ਮਿਲੇਗਾ। ਪਰ ਤੁਸੀਂ ਉਸ ਆਦਰ ਦਾ ਗਲਤ ਫਾਇਦਾ ਨਾ ਚੁੱਕੋ ਅਤੇ ਇਹ ਨਾ ਸਮਝੋ ਕਿ ਤੁਹਾਨੂੰ ਵਿਅਕਤੀਗਤ ਮਾਲਕੀ ਦਾ ਹੱਕ ਮਿਲ ਗਿਆ। ਹਰ ਵਿਅਕਤੀ ਆਪਣੇ ਖੇਤਰ ਵਿੱਚ ਵਿਸ਼ੇਸ਼ ਹੁੰਦਾ ਹੈ। ਜੇਕਰ ਕੋਈ ਜੁੱਤੇ ਸਿਉਂਦਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਤੁਹਾਡੇ ਪੈਰਾਂ ਹੇਠਾਂ ਆਉਣ ਲਈ ਹੀ ਬਣਿਆ ਹੈ। ਇਸ ਲਈ ਸਮਾਜਿਕ ਢਾਂਚੇ ਨੂੰ ਬਦਲਣਾ ਪਵੇਗਾ। ਹਰ ਕਿਸੇ ਨੂੰ ਇੱਕੋ ਜਿਹਾ ਆਦਰ ਮਿਲਣਾ ਚਾਹੀਦਾ ਹੈ। ਜੇਕਰ ਇੱਕ ਮਾਲਕ ਦੇ ਬੱਚੇ ਨੂੰ ਚੰਗੇ ਸਕੂਲ ਵਿੱਚ ਪੜ੍ਹਨ ਦਾ ਹੱਕ ਹੈ ਤਾਂ ਡਰਾਈਵਰ ਦੇ ਬੱਚੇ ਨੂੰ ਵੀ ਉੱਥੇ ਪੜ੍ਹਨ ਦਾ ਹੱਕ ਹੋਣਾ ਚਾਹੀਦਾ ਹੈ। ਬਚਪਨ ਤੋਂ ਹੀ ਲੋਕਾਂ ਦੇ ਮਨ ਵਿੱਚ ਇਹ ਗੱਲ ਪਾਈ ਜਾਂਦੀ ਹੈ ਕਿ ਨੌਕਰ ਨੌਕਰ ਹੁੰਦਾ ਹੈ ਤੇ ਮਾਲਕ ਮਾਲਕ। ਇਹ ਸੋਚ ਗਲਤ ਹੈ। ਇਸੇ ਕਾਰਨ ਸਮਾਜ ਵਿੱਚ ਅਪਰਾਧ ਵੱਧ ਰਹੇ ਹਨ।